कृपा कर तना छोड़े उपास ताते गहुर ज्ञान परगट उजियारो तन दुख दृद अंधियार को ना तब कीरत जो संत चरण मुड़ लागे इन काम क्रोध जम को नहीं त्रास ये अंग दे अंग संग नानक गुर देव गुर अमरदास के गुरु Ah!
सुंदर मन मोहन प्यारे सब हूँ मद निरारे। ये संसार सगल है सुपना, संसार सुपने भी नहीं है। सतगुरु ने पावन गुरबाणी के अंदर ये भेद खोल के भगत बिना सह सन है चूके गुर ये भेद बतावे। आओ सतगुरु जी का पावन शब्द, जो दुनिया निरंकार की बनाई हुई एक मेले की न्याई है, पातशाह प्रमाण कर रहे कह रहे हैं आओ शब्द के अंदर सुरत जोड़ते सब सुन। जैसे कोयल कोयली तैसे संसार उड़ कमावे आदमी बांधे जो दुनिया दुनिया शहर
पड़ खुशी होए बेखबर बात बकाए जो दुनिया दुनिया जहर में
अल्लाह Yeah.
ਰਚਨਾ ਦੀ ਗੱਲ ਕਰਦੇ ਨੇ
कहते देखो कई चीजा कई हस्तियां कई शहर कई पहाड़ ढा दिंदा जिहड़े सानू नजर आउंदे ने उहनां दा पता लग जांदा फलाना शहर ढह गया डुब गया पानी दे विच फलाना शहर धरती पटी समा गया पहाड़ डिग गए ने आसमान के अंदर कुछ प्लैनट ग्रह आपो विच टकरा गए ने टकरा के नेस्तो नाबूद होके उत्थे खिलर गए आकाश में खिड़िया पुड़िया जो कुछ नजर आ रहा ना वो आकाश में धरती ते नहीं आता बहुत मुश्किल के नाल धरती ते आता उत्थे ब्रह्मांड अंदर ही समाया रहा बता रहा कलगी धर प्यारे गुरु गोबिंद सिंह महाराज ने संसार की रचना में कुछ क्यों बयान किया है कह रहे हैं दुनिया सहर मेल जादूगर की तरह ना तमाशा जिम्मे बाजीगर तमाशा लाता है जादूगर तमाशा लाता है मदारी पिंड आके तमाशे लाते तरह तरह दीजा बना बना विखा देंगे अकाल पुरख महाराज भी एक बाजीगर है कुछ बाजीगारी की बाजीगर की रचना में कुछ क्यों बयान करते हैं साहब जी प्रमाण कर रहे हैं कई खेत तारे उसारे बनाए उपाड़े करे फिर मेटे उपाए कई मेट दिते कई जड़े मिट गए उसकी जगह ते होर नवी रचना कर दिती कई मेट तारे उसारे बनाए बनाण वाला भी हो है ढाण वाला भी हो है कई मेट तारे उसारे बनाए उपाड़े पट दिते उपाड़े गड़े फिर गड़ दिते उपाड़े गड़े फिर मेटे फिर मेट दिते उपाड़े गड़े फिर मेटे उपाए तो बच्चे की खेड तरह हो गया सारा कुछ बच्चे खिलाने दे दियो तोड़ दिंदा फिर कभी जोड़ दिंदा कभी संसार सारिया चीजा घर दिया वस्तुआ चुप चुप भुआ भुआ के मारदा कभी रख दिंदा ऐसी गल निरंकार की निरंकार परमात्मा कहते खेड के अंदर ओरी एक लील है कई चीजा ढादा कई बनांदा कई बना के फिर कहता ठीक नहीं बनी फिर ढा दिंदा साडा भी सुभा रब की तरह घर बनाने कह लगे अजना रूम सही नहीं बनया कि ढा दौ फिर दूजी तरह बनाओ किसते अंदर यह चीज ला दो चीज सारी उम्र असी घर के अंदर जिम्मे ला दें इवें निरंकार परमात्मा जगत की रचना के ला दिता कुरबान कर दिया कह रहे महादेव अवधूता तिरपी अंत न पायो तक ओदा त्रिपा सके जेडे अवतार गिने गए ना ये राजे सन अर्जुन अर्जन देव महाराज पातशाह फरमान करते ने महादीन कहते मुहम्मद जय अनेक आए धरती ते आके चले गए राम करोड़ा आ गए कृष्ण करोड़ा आ गए धरती दे विचों आके चले गए क्या ये बात सही है कि करोड़ा राम अनेक राम हुए ते अनेक कृष्ण हुए ने आप मनांगे आप कहे नहीं नहीं राम तो एको ही होया त्रेते युग का कृष्ण भी एको होया गुरु गोबिंद सिंह महाराज क्यों कहते हैं कि कई कोट करोड़ा की गिनती करते हैं केते की गिनती करते हैं कितने ही आए चले गए फिर आप पूछांगे तो गुरु ग्रंथ साहब महाराज को फिर पूछिए दाते तो महाराज साहब गुरु गोबिंद सिंह महाराज जी आप जी का रूप तो एको ही है
पहले जामे की कोई बात सुनाओ, पहले जामे च आप जी ने राम ते कृष्ण की कोई ऐसी बात कही तां धन गुरु नानक साहब पहले जामे की गल दोहराण लगे, कह लगे हन जो मैं दसवें जामे च कह रहा। पहले जामे च भी कहा तुसीं पढ़दे भी हो रोज पर तुसीं ध्यान नाल नहीं पढ़ते। धन गुरु नानक देव महाराज कहते आओ पहले जामे च जिहड़े मैं सबजैक्ट दे के गया ना तुहानूं उह दसवें जामे च दोहरा रहा है। असल दे विच पहले जामे का ही सारा मैटर पढ़ाया तुहानूं 12 महीने पहला, हुण फिर मैं तुहाडी रिवाइज करा रहा क्योंकि इम्तिहान नेड़े आ गए। धन गुरु नानक देव महाराज पातशाह कहते जपजी साहब पढ़ते हो आओ फिर इस पौड़ी ते जरा ध्यान माड़िए भाई राम कितने ने कृष्ण कितने ने केते पवन पानी में संतर केते कान महेश केते कितने केते पवन पानी में संतर केते कान कान कहते ने कृष्ण महेश कहते ने शिव जी केते पवन पानी में संतर केते कान महेश केते ब्रह्मे एक नी ब्रह्मा केते कितने केते ब्रह्मे काट घड़िए रूप रंग के केतिया कर्म भूमि मेर केते केते धूप उपदेश केते इंद चंद सूर केते इंद्र भी एकनी अनेकन चंद्रमा भी एकनी अनेकन केते इंद चंद सूर केते केते मंडल देश आकाश मंडल गगन मंडल सौर्या मंडल ए अनेका ने केते इंद चंद सूर केते केते मंडल देश केतिया खाणी केतिया बाणी केते पात नरेंद केतिया सुरती सेवक केते नानक अंतना नहीं अंत है उदा निरंकार दा। कितने ही आए और कितने भी चले गए निरंकार दी लीला ओवें दी ओवें बढ़ती रही। अवतार आ गया चला गया फिर आया फिर चला गया दुनिया दे मनुखा ने असी जन्म लिया चले गए फिर आए फिर जन्म लिया फिर चले गए जम जम मरे मरे फिर जमे बहुत सजाए पाया देश लंबे साहब जी फरमान करते कह रहे ਉੱਡਦਿਆਂ ਉੱਡਦਿਆਂ ਹੀ ਸੌ ਜਾਂਦੇ ਨੇ।
ਸੌਂਦੇ ਨੇ ਖੰਭ ਵੱਜਦੇ ਰਹਿੰਦੇ ਨੇ ਪਰ ਉਸ ਜਗ੍ਹਾ ਤੇ ਕਈ ਵਾਰੀ ਵੇਖਿਆ ਹੋਇਆ ਆਕਾਸ਼ ਦੇ ਵਿੱਚ ਪੰਛੀ ਛੋਟੇ ਹੁੰਦੇ ਵੇਖਦੇ ਸਨ ਖੰਭ ਹਿਲਦੇ ਪਏ ਨੇ ਪੰਛੀ ਇੱਕ ਜਗ੍ਹਾ ਖੜੇ ਉਹ ਥੋੜਾ ਸਮਾਂ ਆਰਾਮ ਕਰ ਲੈਂਦਾ ਉਦੋਂ ਬਾਅਦ ਫਿਰ ਬੁਡਾਰੀ ਮਾਰ ਲੈਂਦਾ ਜਿਹੜੀ ਵਿਗਿਆਨ ਨੇ ਖੋਜ ਕੀਤੀ ਨਾ ਪਾਇਲਟ ਦੀ ਵੀ ਜਹਾਜ਼ ਉੱਡੇਗਾ ਤੇ ਕਿਤੇ ਨੀਂਦ ਆ ਗਈ ਤਾਂ ਕਿਵੇਂ ਇਸ ਦੀ ਉਡਾਨ ਜਿਹੜੀ ਚਲਦੀ ਰਹੇਗੀ ਉਹਨਾਂ ਨੇ ਇੱਕ ਪੰਛੀ ਦੇ ਕੋਲੋਂ ਲਿਆ ਉਹ ਚਿੱਟਾ ਜਿਹਾ ਪੰਛੀ ਸਮੁੰਦਰ ਦੇ ਉੱਪਰ ਉੱਡਦਾ ਇੱਕ ਸਾਹੇ ਬੜੇ ਸੈਂਕੜੇ ਮੀਲਾਂ ਦੀ ਦੂਰੀ ਜਿਹੜੀ ਇਹਦਾ ਤੈਅ ਕਰ ਜਾਂਦਾ ਇੱਕ ਸਾਹ ਦੇ ਅੰਦਰ ਔਰ ਰਸਤੇ ਦੇ ਵਿੱਚ ਉਹ ਥੱਕਦਾ ਵੀ ਇਹ ਸੌਂ ਵੀ ਜਾਂਦਾ ਪਰ ਉੱਡਦਾ ਰਹਿੰਦਾ ਉਹਨੂੰ ਪਿਆਸ ਵੀ ਲੱਗਦੀ ਹੈ ਪਾਣੀ ਦੀਆਂ ਬੂੰਦਾਂ ਦੀ ਪਰ ਉਹਨੂੰ ਭੁੱਖ ਵੀ ਲੱਗਦੀ ਹੈ ਨਰਕਾਰ ਨੇ ਉਹਦੀ ਐਸੀ ਕੋਈ ਰਿਜਕ ਬਣਾਇਆ ਵੀ ਹਵਾ ਦੇ ਵਿੱਚੋਂ ਉਹਨੂੰ ਸਾਰਾ ਕੁਝ ਮਿਲ ਜਾਂਦਾ ਉਸ ਨੂੰ ਵੇਖ ਕੇ ਫਿਰ ਵਿਗਿਆਨ ਨੇ ਜਹਾਜ਼ ਬਣਾਇਆ ਤੇ ਜਿਸ ਦੇ ਵਿੱਚ ਫੀਡ ਕੀਤਾ ਸਾਰਾ ਸਿਸਟਮ ਕਿ ਜੇ ਪੰਛੀ ਉੱਡ ਸਕਦਾ ਸਮੁੰਦਰ ਤੋਂ ਇੱਕ ਸਮੁੰਦਰ ਦੇ ਕਿਨਾਰੇ ਤੋਂ ਦੂਜੇ ਕਿਨਾਰੇ ਤੱਕ ਪਹੁੰਚਦਾ ਸਾਇੰਸ ਦੀ ਖੋਜ ਕਰਦੇ ਹੋ ਕਲਗੀ ਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਦੀ ਬਾਣੀ ਪੂਰੀ ਸਾਇੰਸ ਹੈ ਧਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਪੂਰਾ ਹੀ ਸਾਇੰਸ ਹੈ ਪਾਤਸ਼ਾਹ ਨੇ ਕਹਿ ਦਿੱਤਾ ਕਹਿੰਦੇ ਰੋਖ ਰਹਾਨ ਕੀ ਰੋਜੀ ਨਾ ਟਾਰੇ ਆਉਂਦਾ ਨਾ ਸੋਈਏ ਪੜ੍ਹਦੇ ਹਨ ਰੋਗਣ ਤੇ ਅਰਸੋਗਣ ਤੇ ਜਲ ਜੋਗਣ ਤੇ ਬਹੁਤ ਬਚਾਵ ਤੇ ਕਹਿੰਦੇ ਰੋਖ ਰਹਾਨ ਕੇ ਵੀ ਪੰਛੀ ਖੈਰ ਆਓ ਸੱਚੇ ਪਾਤਸ਼ਾਹ ਜੀ ਤੇ ਪਾਤਸ਼ਾਹ ਜੀ ਦਾ ਇੱਕ ਸਵਈਆ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਮੱਛੀ ਜਿਹੜੀ ਹੈ ਆਪੇ ਜਨਮ ਦੇ ਕੇ ਸਹਿਸਾ ਮੱਛੀਆਂ ਨੂੰ ਖਾ ਜਾਂਦੀ ਹੈ ਕੱਛੂ ਕੰਮੇ ਦਾ ਵੀ ਕੰਮ ਇਹ ਹੈ ਕਿ ਆਪੇ ਜਨਮ ਦਿੰਦਾ ਕੱਛੂ ਕੁੰਮਾ ਆਪੇ ਹੀ ਖਾ ਜਾਂਦਾ ਪਾਣੀ ਦੇ ਅੰਦਰ ਬਣਾਈਏ ਜੀਵ ਜੀਵ ਨੂੰ ਖਾ ਰਿਹਾ ਕਿਤੇ ਕੱਛ ਮੱਛ ਕਿਤੇ ਉਲਕੋ ਕਰਤ ਪੱਚ ਕਿਤਨੇ ਹੀ ਕੱਛੂ ਕੁੰਮੇ ਖਾਣ ਵਾਲੇ ਜੰਮੇ ਨੇ ਕਿਤਨੀਆਂ ਹੀ ਮੱਛੀਆਂ ਖਾਣ ਵਾਲੀਆਂ ਜੰਮੀਆਂ ਨੇ ਕਿਤਨੀਆਂ ਜਨਮ ਦੇ ਰਹੀਆਂ ਨਿਰਮਲ ਜਲ ਨੂੰ ਵੇਖ ਕੇ ਹੱਥ ਦੇ ਵਿੱਚ ਆਪ ਜੀ ਨੇ ਪਾਣੀ ਬੁੱਕ ਭਰਿਆ ਸਿੰਘ ਕਹਿਣ ਲੱਗੇ ਵੀ ਪਾਤਸ਼ਾਹ ਜਲ ਛਕਣ ਲੱਗੇ ਨੇ ਬੜਾ ਠੰਡਾ ਜਲ ਹੈ ਬੜਾ ਸੀਤਲ ਜਲ ਹੈ ਨਿਰਮਲ ਜਲ ਹੈ ਬਰਫ਼ ਦਾ ਪਿਘਲਿਆ ਹੋਇਆ ਪਾਣੀ ਆ ਰਿਹਾ ਪਾਤਸ਼ਾਹ ਨੇ ਬੁੱਕ ਭਰੀ ਹੱਥ ਦੇ ਵਿੱਚ ਪਾਣੀ ਦੇਖ ਕੇ ਆਪ ਜੀ ਨੇ ਪਾਣੀ ਦੇ ਵਿੱਚ ਗਰਾ ਦਿੱਤਾ ਉਹ ਜਿਹੜਾ ਬੁੱਕ ਭਰਿਆ ਹੋਇਆ ਸੀ ਸਿੰਘ ਕਹਿਣ ਲੱਗੇ ਸੋਚਣ ਲੱਗੇ ਸ਼ਾਇਦ ਪਾਣੀ ਸਾਫ਼ ਨਹੀਂ ਤਾਂ ਗਰੀਬ ਨਿਵਾਜ ਪਾਤਸ਼ਾਹ ਖਲੋਤੇ ਨੇ ਕਿਤਨੇ ਨੂੰ ਕੀ ਵੇਖਿਆ ਕਿ ਇੱਕ ਹਿਰਨ ਆਇਆ ਪਾਣੀ ਦਾ ਪਿਆਸਾ ਹਿਰਨ ਸਤਲੁਜ ਦੇ ਕਿਨਾਰੇ ਨਦੀ ਦੇ ਕਿਨਾਰੇ ਖਲੋ ਕੇ ਪਾਣੀ ਪੀਣ ਲੱਗਾ ਹੱਪਿਆ ਹੋਇਆ ਸੀ ਉਹਨੇ ਪਾਣੀ ਦੇ ਦੋ ਘੁੱਟ ਪੀਤੇ ਖੜਾ ਹੋ ਗਿਆ ਤੇ ਫਿਰ ਜਿਵੇਂ ਖਲੋਂਦਾ ਹਰਨ ਘੋੜਾ ਇੱਕ ਜਾਨਵਰ ਹੈ ਖਲੋ ਗਿਆ ਪਾਤਸ਼ਾਹ ਹਰਨ ਵੱਲ ਵੇਖਣ ਲੱਗ ਪਏ ਤਾਂ ਗਰੀਬ ਨਿਵਾਜ ਨੇ ਪਾਣੀ ਦੇ ਵਿੱਚ ਉੱਛਲਦੀਆਂ ਮੱਛੀਆਂ ਨੂੰ ਵੇਖ ਕੇ ਗਰੀਬ ਨਿਵਾਜ ਹੱਸ ਪਏ ਮੱਛੀਆਂ ਜਿਹੜੀਆਂ ਨੇ ਤਾਰੀ ਮਾਰਦੀਆਂ ਬੜੀ ਬੜੀ ਵੱਡੀਆਂ ਪਾਣੀ ਦੇ ਵਿੱਚ ਮੱਛੀਆਂ ਉੱਛਲ ਰਹੀਆਂ ਸਨ ਪਰ ਕਦੀ ਹਰਨ ਵੱਲ ਵੇਖ ਕੇ ਹੱਸਣ ਕਦੀ ਮੱਛੀ ਵੱਲ ਵੇਖ ਕੇ ਹੱਸਣ ਇੱਕ ਮੱਛੀ ਨੇ ਛਾਲ ਮਾਰੀ ਪਾਣੀ ਦੇ ਵਿੱਚੋਂ ਉੱਭੜ ਕੇ ਆਈ ਉੱਛਲਦੀ ਹੋਈ ਆ ਕੇ ਜਦੋਂ ਪਾਣੀ 'ਚ ਡਿੱਗਣਾ ਸੀ ਪਾਣੀ 'ਚ ਡਿੱਗਣ ਦੀ ਬਜਾਏ ਹਰਨ ਦੇ ਸਿੰਘਾਂ ਵਿੱਚ ਆ ਫਸੀ
ਜਦੋਂ ਹਰਨ ਦੇ ਸਿੰਘਾਂ ਵਿੱਚ ਫਸ ਗਏ ਤਾਂ ਪਾਤਸ਼ਾਹ ਵੇਖਣ ਲੱਗ ਪਏ ਗਰੀਬ ਨਵਾਜ਼। ਸਿੰਘ ਕਹਿਣ ਲੱਗੇ ਮਹਾਰਾਜ ਮੱਛੀ ਫਸ ਗਈ ਹਿਰਨ ਦੇ ਸਿੰਘਾਂ 'ਚ। ਮਹਾਰਾਜ ਕਹਿੰਦੇ ਹਾਂਜੀ। ਕਹਿੰਦੇ ਮਹਾਰਾਜ ਕੱਢ ਦਈਏ? ਕਹਿੰਦੇ ਨਹੀਂ। ਕਿਉਂ ਮਹਾਰਾਜ? ਤੜਫਦੀ ਪਈ ਹੈ ਗਰੀਬ ਨਵਾਜ਼। ਪਾਤਸ਼ਾਹ ਨੇ ਆਕਾਸ਼ ਵੱਲ ਵੇਖਿਆ, ਆਕਾਸ਼ ਵਿੱਚ ਉੱਡਦੀ ਹੋਈ ਇੱਲ, ਆਕਾਸ਼ ਵਿੱਚ ਉੱਡਦੀ ਹੋਈ ਗਗਨ 'ਚ ਉਡਾਰੀ ਮਾਰਨ ਵਾਲੀ ਇੱਲ ਬੜੀ ਤੇਜ਼ੀ ਦੇ ਨਾਲ ਆਕਾਸ਼ ਵਿੱਚੋਂ ਧਰਤੀ ਵੱਲ ਨੂੰ ਆਉਂਦੀ ਵੀ ਭੱਜੀ ਹੋਈ। ਖੰਭ ਆਪਣੇ ਪੂਰੇ ਫੁਲਾਏ ਨੇ, ਇੰਨੀ ਤੇਜ਼ੀ ਨਾਲ ਆਈ, ਚੱਪਟ ਮਾਰ ਕੇ ਨਾ ਆਪਣੇ ਪੈਰਾਂ ਦੇ ਵਿੱਚ ਮੱਛੀ ਚੁੱਕ ਲਈ ਉਹਨੇ, ਮੱਛੀ ਫਸਾ ਲਈ, ਕਿਉਂਕਿ ਮੱਛੀ ਦੀ ਖੁਰਾਕ ਹੈ। ਤੇ ਜਦੋਂ ਫਸਾ ਕੇ ਪੈਰਾਂ ਦੇ ਵਿੱਚ ਪਕੜ ਕੇ ਤੇ ਉੱਡਣ ਲੱਗੀ ਖੰਭ ਮਾਰੇ ਜ਼ੋਰ ਦੀ, ਉਹ ਇੱਲ ਦੇ ਵੀ ਖੰਭ ਜਿਹੜੇ ਹਰਨ ਦੇ ਸਿੰਘਾਂ ਵਿੱਚ ਜਾ ਫਸੇ। ਹੁਣ ਇਹ ਵੀ ਤੜਫਣ ਲੱਗ ਪਈ। ਸਤਿਗੁਰ ਫਿਰ ਮੁਸਕਰਾਏ, ਮਹਾਰਾਜ ਆਪ ਹੱਸੀ ਜਾਂਦੇ ਹੋ, ਕਰਦੇ ਕੁਝ ਹੈ ਨਹੀਂ। ਮਹਾਰਾਜ ਕਹਿੰਦੇ ਸਾਨੂੰ ਹੁਕਮ ਨਹੀਂ। ਗਰੀਬ ਨਵਾਜ਼ ਕਹਿੰਦੇ ਨਿਰੰਕਾਰ ਦੀ ਲੀਲਾ, ਸਾਨੂੰ ਹੁਕਮ ਨਹੀਂ। ਗਰੀਬ ਨਵਾਜ਼ ਨੇ ਪਿਛਲੇ ਪਾਸੇ ਨੂੰ ਵੇਖਿਆ, ਪਹਾੜਾਂ ਵਾਲੇ ਪਾਸੇ ਛੂਕਦਾ ਹੋਇਆ ਤੀਰ ਆਇਆ, ਤੀਰ ਵੱਜਾ ਇੱਲ ਨੂੰ, ਇੱਲ ਨੂੰ ਚੀਰਦਾ ਹੋਇਆ ਮੱਛੀ ਨੂੰ, ਮੱਛੀ ਨੂੰ ਚੀਰ ਕੇ ਹਿਰਨ ਦੇ ਖੰਭਾਂ, ਹਿਰਨ ਦੇ ਮੱਥੇ ਵਿੱਚ ਜਾ ਵੱਜਿਆ, ਤੇ ਹਿਰਨ ਇੱਲ ਔਰ ਮੱਛੀ ਫੁੜਕ ਕੇ ਧਰਤੀ ਤੇ ਡਿੱਗ ਪਈ। ਸਿੰਘ ਕਹਿਣ ਲੱਗੇ ਮਹਾਰਾਜ ਵੇਖੋ ਤੀਰ ਵੱਜਿਆ, ਤਿੰਨੇ ਮਰ ਗਏ। ਸਤਿਗੁਰੂ ਕਹਿੰਦੇ ਹਾਂ ਮਰ ਤਾਂ ਗਏ ਨੇ, ਪਰ ਜੇ ਤੁਹਾਨੂੰ ਪਤਾ ਸੀ ਆਪ ਜੀ ਬਚਾ ਸਕਦੇ ਸੀ ਇਹਨਾਂ ਨੂੰ। ਪਾਤਸ਼ਾਹ ਕਹਿੰਦੇ ਨਹੀਂ, ਚਲੋ ਵੇਖੋ ਜਿਸ ਪਾਸਿਓ ਤੀਰ ਛੁੱਟਿਆ, ਜਾ ਕੇ ਵੇਖੀਏ ਇਹ ਸ਼ਿਕਾਰੀ। ਆ ਗਰੀਬ ਨਵਾਜ਼ ਸਿੰਘਾਂ ਨੂੰ ਨਾਲ ਲੈ ਕੇ ਉਸ ਪਾਸੇ ਨੂੰ ਗਏ, ਜਿਹੜੇ ਦਰਖਤ ਦੀ ਆੜ ਲੈ ਕੇ ਸ਼ਿਕਾਰੀ ਨੇ ਤੀਰ ਮਾਰਿਆ। ਕਮਾਨ ਇੱਕ ਪਾਸੇ ਡਿੱਗੀ ਹੋਈ, ਤੀਰ ਖਿਲਰੇ ਹੋਏ, ਸ਼ਿਕਾਰੀ ਉਹ ਪਰਾਂ ਡਿੱਗਿਆ ਪਿਆ। ਮਹਾਰਾਜ ਕਹਿੰਦੇ ਇਹਨੇ ਤਾਂ ਤੀਰ ਮਾਰਿਆ, ਇਹ ਕਿਉਂ ਡਿੱਗਿਆ? ਤਾਂ ਜਦੋਂ ਨੇੜੇ ਜਾ ਕੇ ਵੇਖਿਆ ਉਹਦੇ ਮੂੰਹ ਦੇ ਵਿੱਚੋਂ ਝੱਗ ਨਿਕਲਦੀ ਪਈ, ਸਰੀਰ ਨੀਲਾ ਹੋ ਗਿਆ। ਪਾਤਸ਼ਾਹ ਕਹਿੰਦੇ ਵੀ ਇਹਨੂੰ ਜੇ ਕੋਈ ਚੀਜ਼ ਡੰਗ ਗਈ, ਯਾਨੀ ਚੀਜ਼ ਇਹਨੂੰ ਕੋਈ ਡੰਗ ਗਈ, ਵੇਖੋ ਇਹਨੂੰ ਡੰਗ ਕਿਹਨੇ ਮਾਰਿਆ। ਤਾਂ ਨੇੜੇ ਥੋੜ੍ਹੀ ਜਿਹੀ ਦੂਰ ਵੇਖਿਆ ਤਾਂ ਵਿਸ਼ੀਅਰ ਨਾਗ, ਜ਼ਹਿਰੀਲਾ ਨਾਗ ਸੱਪ, ਉਹ ਵੀ ਤੜਫਦਾ ਪਿਆ ਸੀ। ਮਹਾਰਾਜ ਕਹਿੰਦੇ ਕਮਾਲ ਹੋ ਗਈ, ਸੱਪ ਨੂੰ ਤੇ ਡੰਗ ਕਿਹਨੇ ਮਾਰਿਆ, ਸੱਪ ਨੇ ਤਾਂ ਇਹਨੂੰ ਡੰਗ ਮਾਰਿਆ ਸ਼ਿਕਾਰੀ ਨੂੰ, ਤੇ ਸ਼ਿਕਾਰੀ ਨੂੰ ਕਿਹਨੇ, ਇਹਨੂੰ ਸੱਪ ਨੂੰ ਕਿਹਨੇ ਮਾਰ ਦਿੱਤਾ। ਤਾਂ ਗਰੀਬ ਨਵਾਜ਼ ਪਾਤਸ਼ਾਹ ਨੇ ਕਮਾਨ ਚੁੱਕੀ ਤੇ ਕਮਾਨ ਚੁੱਕ ਕੇ ਵੇਖਿਆ ਉਹਦੀ ਇੱਕ ਪਾਸੇ ਵਾਲੀ ਜਿਹੜੀ ਸੀ ਨਾ ਤਿੱਲੀ, ਉਹ ਬੜੇ ਜ਼ੋਰ ਦੀ ਵੱਜੀ ਸੀ ਕਹਿੰਦੇ ਸੱਪ ਦੀ ਸਰੀਰ ਤੇ। ਤੇ ਸਤਿਗੁਰੂ ਕਹਿਣ ਲੱਗੇ ਵੇਖੋ ਸ਼ਿਕਾਰੀ ਹਰਨ ਨੂੰ ਸ਼ਿਕਾਰ ਕਰਨ ਵਾਸਤੇ ਆਇਆ ਸੀ, ਇੱਥੇ ਆੜ ਵਿੱਚ ਖਲੋਤਾ ਸੀ, ਇੱਕ ਜਗ੍ਹਾ ਤੇ ਖੜੇ ਹੋ ਕੇ ਇਹਨਾਂ ਦਾ ਕਾਲ ਲਿਖਿਆ ਸੀ, ਇਸਨੇ ਇਧਰੋਂ ਤੀਰ ਛੱਡਿਆ, ਇੱਲ ਆ ਗਈ ਆਕਾਸ਼ ਵਿੱਚੋਂ, ਉਹਦਾ ਉਸ ਜਗ੍ਹਾ ਤੇ ਸਮਾਂ ਲਿਖਿਆ, ਮੱਛੀ ਪਾਣੀ ਚੋਂ ਉੱਛਲ ਕੇ ਆ ਕੇ ਹਰਨ ਦੇ ਸਿੰਘਾਂ ਵਿੱਚ ਆ ਡਿੱਗੀ, ਹਿਰਨ ਮਾਰੂ ਥਲ ਵਿੱਚੋਂ ਉੱਡਦਾ ਹੋਇਆ ਆ ਗਿਆ ਪਾਣੀ ਪੀਣ ਵਾਸਤੇ, ਇਹ ਤਿੰਨ ਜੀਵ ਉੱਥੇ ਇਕੱਠੇ ਹੋ ਗਏ, ਦੋ ਇੱਥੇ ਇਕੱਠੇ ਹੋ ਗਏ, ਤੇ ਕਾਲ ਨੇ ਐਸੀ ਲੀਲਾ ਬਣਾ ਦਿੱਤੀ, ਐਸਾ ਸਮਾਂ ਬੰਨਿਆ ਕਾਲ ਨੇ ਕਿ ਇਹਨਾਂ ਨੂੰ ਪੰਜਾਂ ਦੇ ਪੰਜਾਂ ਨੂੰ ਜਬੜ ਕੇ ਰੱਖ ਦਿੱਤਾ ਆਪਣੇ ਜਬਾੜੇ ਅੰਦਰ, ਔਰ ਇਹਨਾਂ ਦੀ ਮ੍ਰਿਤਿਊ। ਪਾਤਸ਼ਾਹ ਜਾਣਦੇ ਸੀ, ਰੋਕ ਨਹੀਂ ਸਕਦੇ। ਗਰੀਬ ਨਵਾਜ਼ ਕਹਿੰਦੇ ਨਹੀਂ, ਕਾਲ ਨੂੰ ਅਕਾਲ ਦਾ ਹੁਕਮ ਹੈ, ਅਕਾਲ ਦਾ ਹੁਕਮ ਕਾਲ ਨੂੰ ਹੈ, ਤੇ ਕਾਲ ਸਭਨਾ ਸਿਰ ਤੇ ਵੱਜ ਰਿਹਾ, ਅਸੀਂ ਨਹੀਂ ਦਖਲ ਅੰਦਾਜ਼ੀ ਕਰ ਸਕਦੇ। ਗਰੀਬ ਨਵਾਜ਼ ਪਾਤਸ਼ਾਹ ਜੀ ਨੇ ਸਵਈਆ ਵਿਚਾਰ ਕੀਤਾ, ਕਹਿ ਰਹੇ ਨੇ ਕਾਲ ਕਾ ਕੀਆ ਤਮਾਸਾ।
ਭਾਸ਼ਾ ਹੈ ਤੇਜ ਜਿਉ ਅਤੇਜ ਮਹ ਮਹਾਰਾਜ ਕਹਿੰਦੇ ਲਾਈਟ ਜਗਦੀ ਹੈ ਨਾ ਬੰਦ ਕਰਦੇ ਹੈ ਤੇ ਕਿੱਥੇ ਚਲੀ ਜਾਂਦੀ ਹੈ ਹਨੇਰੇ ਚ ਗੁੰਮ ਹੋ ਜਾਂਦੀ ਬੱਤੀ ਜਗਾਈਏ ਨਾ ਲਾਲਟਨ ਜਗਾਈਏ ਜਾਂ ਮੋਮਬੱਤੀ ਜਗਾਈਏ ਦੀਵਾ ਜਗਾਈਏ ਉਹ ਪ੍ਰਕਾਸ਼ ਆਉਂਦਾ ਕਿੱਧਰੋਂ ਹੈ ਜਗ ਪੈਂਦਾ ਫੂਕ ਮਾਰੀਏ ਬੁੱਝ ਜਾਂਦਾ ਜਾਂਦਾ ਕਿੱਥੇ ਹੈ ਕਹਿੰਦੇ ਅੰਧੇਰੇ ਵਿੱਚੋਂ ਪ੍ਰਕਾਸ਼ ਆਇਆ ਤੇ ਪ੍ਰਕਾਸ਼ ਅੰਧੇਰੇ ਚ ਸਮਾ ਗਿਆ ਔਰ ਅੰਧੇਰੇ ਦੇ ਵਿੱਚੋਂ ਪ੍ਰਕਾਸ਼ ਨੇ ਜਨਮ ਲਿਆ ਤੇ ਪ੍ਰਕਾਸ਼ ਵਿੱਚੋਂ ਅੰਧੇਰੇ ਨੇ ਜਨਮ ਲਿਆ ਤੇਜ ਜਿਉ ਅਤੇਜ ਮਾਹੇ ਤੇਜ ਮਹਿ ਅਤੇਜ ਲੀਨ ਤਹੀ ਤੇ ਉਪਜ ਸਭੇ ਤਹੀ ਮੇ ਸਮਾਏ ਗਏ ਪ੍ਰਕਾਸ਼ ਅੰਧੇਰੇ ਦਾ ਰੂਪ ਹੈ ਅੰਧੇਰਾ ਪ੍ਰਕਾਸ਼ ਦਾ ਰੂਪ ਹੈ ਇਸ ਕਰਕੇ ਨਿਰੰਕਾਰ ਦੀ ਲੀਲਾ ਨੂੰ ਕੋਈ ਨਹੀਂ ਜਾਣ ਸਕਦਾ ਗਰੀਬ ਨਵਾਜ ਸਾਹਿਬ ਏ ਕਮਾਲ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹ ਪੂਰਨੇ ਖਾਲਸੇ ਨੂੰ ਪਾਏ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਦੇ ਅੰਦਰ ਤੇ ਬਾਹਰਲਿਆਂ ਲੋਕਾਂ ਨੇ ਆ ਕੇ ਕਿਹਾ ਕਹਿਣ ਲੱਗੇ ਕਿਆ ਮੌਤ ਦੀ ਗੱਲ ਹੀ ਕਰਦੇ ਹੋ ਪਹਿਲੇ ਜਾਮੇ ਕਿ ਜਾਓ ਤੋ ਪ੍ਰੇਮ ਖੇਲਣ ਕਾ ਜਾਓ ਸਿਰ ਧਰ ਤਲੀ ਗਲੀ ਮੇਰੀ ਆਓ ਪਹਿਲੇ ਜਾਮੇ ਵਿੱਚ ਵੀ ਮੌਤ ਦਾ ਡਰ ਦਸਵੇਂ ਜਾਮੇ 'ਚ ਵੀ ਮੌਤ ਦਾ ਡਰ ਮੌਤ ਦੀ ਗੱਲ ਹੀ ਸਮਝਾਉਂਦੇ ਹੋ ਪਾਤਸ਼ਾਹ ਕਹਿੰਦੇ ਚੰਗਾ ਉਸਤਾਦ ਤੇ ਚੰਗਾ ਗੁਰੂ ਜਿੱਤਣ ਦੇ ਪੈਂਤੜੇ ਦੱਸਦਾ ਹਾਰ ਦੇ ਅਸੀਂ ਜਗ ਜਿੱਤਣ ਦੇ ਪੈਂਤੜੇ ਦੱਸਣੇ ਆ ਔਰ ਪੈਂਤੜਾ ਜਗ ਜਿੱਤਣ ਦਾ ਬਸ ਮੌਤ ਦੀ ਹੈ ਜਿਹੜਾ ਮੌਤ ਨੂੰ ਸਮਝ ਗਿਆ ਉਹ ਜਿੱਤ ਜਾਏਗਾ ਹਾਰ ਚੱਲੇ ਗੁਰਮੁਖ ਜਗ ਜੀਤਾ ਮੈਂ ਇਸ ਖਾਲਸੇ ਨੂੰ ਤਿਆਰ ਕਰ ਰਿਹਾ ਤਾਂ ਕਿ ਇਸ ਨੂੰ ਮੌਤ ਦਾ ਪਹਿਣਾ ਹੋਵੇ ਬਸ ਇਹ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪਾਵਨ ਸਰਲੇਖ ਸੰਦੇਸ਼ਾ ਸੀ ਜਦੋਂ ਫਿਰ ਇਹ ਸੰਦੇਸ਼ਾ ਗਰੀਬ ਨਵਾਜ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਦੀ ਧਰਤੀ 'ਚ ਸੁਣਾਇਆ ਔਰ ਖਾਲਸੇ ਜਿਹੜੇ ਸਨ ਸਿਰ 'ਤੇ ਆਪਣੀ ਤਲੀ ਦੇ ਉੱਪਰ ਮੌਤ ਰੱਖ ਕੇ ਤੁਰੇ ਫਿਰਦੇ ਸਨ ਕਹਿਣ ਲੱਗੇ ਆ ਜਾਨ ਹੈ ਸਾਡੀ ਅਸੀਂ ਮੌਤ ਲਾੜੀ ਨੂੰ ਲਲਕਾਰਦੇ ਹਾਂ ਨਹੀਂ ਡਰਦੇ ਇਸ ਤੋਂ ਗਰੀਬ ਨਵਾਜ ਪਾਤਸ਼ਾਹ ਜੀ ਨੇ ਐਸਾ ਖਾਲਸਾ ਤਿਆਰ ਕੀਤਾ ਇਸ ਤੋਂ ਬਾਅਦ ਫਿਰ ਆਪ ਜੀ ਨੇ ਜਗ੍ਹਾ ਜਗ੍ਹਾ ਤੇ ਆਪ ਜੀ ਨੇ ਚੰਗੇ ਚੰਗੇ ਸੰਦੇਸ਼ ਸਿੱਖਾਂ ਤਾਈਂ ਪਹੁੰਚਾਏ ਉਹ ਵੀ ਆਪ ਜੀ ਤਾਈਂ ਇਹਨਾਂ ਦੀਵਾਨਾਂ ਦੇ ਵਿੱਚ ਸ਼ਰਵਣ ਕਰਾਵਾਂਗੇ ਨਾਲ ਹੀ ਜਫਰਨਾਮਾ ਉਹ ਆਪ ਜੀ ਨੂੰ ਇੱਕ ਦੋ ਦਿਨ ਦੇ ਅੰਦਰ ਅੰਦਰ ਕਿਉਂਕਿ ਲੜੀ ਨਾਲ ਨਾਲ ਜੁੜਦੀ ਜਾਏਗੀ ਜਿਉਂ ਜਿਉਂ ਤੇ ਉੱਥੇ ਜਫਰਨਾਮੇ ਦਾ ਸਿਰਲੇਖ ਉੱਥੇ ਤੱਕ ਪਹੁੰਚ ਜਾਏਗਾ ਅਨੰਦਪੁਰ ਸਾਹਿਬ ਤੋਂ ਚਮਕੌਰ ਚਮਕੌਰ ਤੋਂ ਮਾਛੀਵਾੜਾ ਦੀਨੇ ਕਾਂਗੜ ਦੀ ਧਰਤੀ ਤੇ ਸਰ ਜੀ ਦਾ ਪਾਵਨ ਮਹਾਰਾਜ ਬਖਸ਼ਿਸ਼ ਕਰ ਸਮਾਪਤੀ ਹੈ ਜੀ ਕੀਰਤਨ ਦੇਸ਼ਾਂ ਵਿਦੇਸ਼ਾਂ 'ਚ ਲਾਈਵ ਅਤੇ ਸੁਣਦੇ ਹੋਏ ਸਾਰੇ ਗੁਰੂ ਕੇ ਖਾਲਸਿਆਂ ਨੂੰ ਸਾਰਿਆਂ ਨੂੰ ਵੀ ਬਹੁਤ ਬਹੁਤ ਸਤਿਗੁਰੂ ਪਾਤਸ਼ਾਹ ਜੀ ਦੇ ਪਾਵਨ ਉਪਦੇਸ਼ ਨੂੰ ਗ੍ਰਹਿਣ ਕਰਨ ਵਾਸਤੇ ਪੁਰਜੋਰ ਬੇਨਤੀ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੋ ਖੰਡੇ ਬਾਟੇ ਦਾ ਅੰਮ੍ਰਿਤ ਪਾਨ ਕਰੋ ਤਾਂ ਕਿ ਜੀਵਨ ਦੇ ਅੰਦਰ ਪ੍ਰਕਾਸ਼ ਹੋ ਜਾਏ ਮਹਾਰਾਜ ਬਖਸ਼ਿਸ਼ ਕਰ ਅਨੰਦ ਸਾਹਿਬ ਜੀ ਦਾ ਜਾਪ ਰਾਮ ਕਲੀ ਮਹੱਲਾ ਤੀਜਾ ਆਨੰਦ ਕੋ ਕਰ ਸਤਿਗੁਰ ਪ੍ਰਸਾਦ ਅਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਦੁੱਖਾਂ ਪਾਇਆ ਤੇ ਸੇਤੀ ਮਨ ਵਟੀਆਂ ਪਾਇਆ ਰਾਗਰ ਤਰੁਪੁਰ ਕਦਾ ਸਿਮਰਨ ਲਾ ਤੇਰੀ ਦਾਮ ਮਨ ਸਾਹਿਬ
ਸਭ ਕੋਈ ਆ ਨਾ ਚਾਹ ਸੁਖ ਮਨੈ ਜਿਨੇ ਕਾ ਸਭ ਕੋਈ ਆ।